सुरजीत पात्र की कविता है मर रही है मेरी भाषा मर रही है मेरी भाषा शब्द शब्द मर रही है मेरी भाषा वाक वाक अमृत वेला नूर पैर दा तड़का धम्मी वेला पौ फुटाला छा वेला सूरज सवा नेजी टिकी दोपहर लौटा वेला डीगर वेला ਲੋਏ ਲੋਏ ਸੂਰਜ ਖੜੇ ਖੜੇ ਤਰ ਕਾਲਾਂ ਡੁੰਗੀਆਂ ਸ਼ਾਮਾਂ ਦੀਵਾ ਵੱਟੀ ਖਾਓ ਪੀਆ ਕੋੜਾ ਸੋਤਾ ਟਲਦੀਆਂ ਖੇਤੀਆਂ ਤਾਰੇ ਦਾ ਚੜਾ ਚਿੜੀ ਚੂਕਦੀ ਨਾਲ ਸਾਜਰਾ ਸੁ ਵਖਤਾ ਸਰਗੀ ਵੇਲਾ ਘੜੀਆਂ ਪੈਰ ਬਿੰਦ ਪਲ ਛੇਣ ਨਿਮਕ ਵਿਚਾਰੇ ਮਾਰੇ ਗਏ ਇਕੱਲੇ ਟਾਈਮ ਹੱਥੋਂ ਇਹ ਸ਼ਬਦ ਸਾਰੇ ਸ਼ਾਇਦ ਇਸ ਲਈ ਕਿ ਟਾਈਮ ਕੋਲ ਟਾਈਮ ਪੀਸੀ ਹਰ ਹਟਕੀ ਮਾਲਾ ਚੰਨੇ ਦਾਉਲਾ ਗਾਟੀ ਦੇ ਹੂਟੇ ਕਾਂਜਣ ਨਿਸਾਰ ਔਲੂ ਚੱਕਲੀਆਂ ਬੂੜੇ ਪਰ ਪਰ ਡੁੱਲਦੀਆਂ ਟੰਡਾਂ ਇਹਨਾਂ ਸਭਨਾ ਨੇ ਤਾਂ ਰੁੜਹੀ ਜਾਣਾ ਸੀ ਟਿਊਬਵੈੱਲ ਦੀ ਧਾਰ ਵਿੱਚ ਮੈਨੂੰ ਕੋਈ ਹੈਰਾਨੀ ਨਹੀਂ ਹੈਰਾਨੀ ਤਾਂ ਇਹ ਹੈ ਕਿ ਅੰਮੀ ਤੇ ਅੱਬਾ ਵੀ ਨਹੀਂ ਰਹੇ ਬੀਜੀ ਤੇ ਪਪਾਜੀ ਵੀ ਤੁਰ ਗਏ ਦਦੇਸਾਂ ਫਫੇਸਾਂ ਮਮੇਸਾਂ ਦੀ ਗੱਲ ਹੀ ਛੱਡੋ ਕਿੰਨੇ ਰਿਸ਼ਤੇ ਸਿਰਫ ਆਂਟੀ ਤੇ ਅੰਕਲ ਨੇ ਕਰ ਦਿੱਤੇ ਹਾਲ ਨੂੰ ਬਿਹਾਲ ਤੇ ਕੱਲ ਕਹਿ ਰਿਹਾ ਸੀ ਪੰਜਾਬ ਦੇ ਵਿੜੇ 'ਚ ਇੱਕ ਛੋਟਾ ਜਿਹਾ ਬਾਲ ਪਪਾ ਆਪਣੇ ਟ੍ਰੀ ਦੇ ਸਾਰੇ ਲੀव्स ਕਰ ਰਹੇ ਨੇ ਫਾਲ ਹਾਂ ਬੇਟਾ ਆਪਣੇ ਟ੍ਰੀ ਦੇ ਸਾਰੇ ਲੀव्स ਕਰ ਰਹੇ ਨੇ ਫਾਲ ਮਰ ਰਹੀ ਹੈ ਆਪਣੀ ਭਾਸ਼ਾ ਪੱਤਾ ਪੱਤਾ ਸ਼ਬਦ ਸ਼ਬਦ ਰੱਬ ਹੀ ਰੱਖਾ ਹੈ ਮੇਰੀ ਭਾਸ਼ਾ ਦਾ ਰੱਬ ਰੱਬ ਤਾਂ ਪਿਆ ਹੈ ਮਰਨਹਾਰ ਦੌੜੀ ਜਾਰੀ ਹੈ ਉਹਨੂੰ ਛੱਡ ਕੇ ਉਹਦੀ ਭੁੱਖੀ ਸੰਤਾਨ ਗੋਡ ਦੀ ਬਣਾ ਵਿੱਚ ਮਰ ਰਹੀ ਹੈ ਮੇਰੀ ਭਾਸ਼ਾ ਮਰ ਰਹੀ ਹੈ ਮਾਈ ਗੋਡ ਮਰ ਰਹੀ ਹੈ ਮੇਰੀ ਭਾਸ਼ਾ ਕਿਉਂਕਿ ਜਿਉਂਦੇ ਰਹਿਣੀ ਚਾਹੁੰਦੇ ਨੇ ਮੇਰੀ ਭਾਸ਼ਾ ਦੇ ਲੋਕ ਜਿਉਂਦੇ ਰਹਿਣਾ ਚਾਹੁੰਦੇ ਨੇ ਮੇਰੀ ਭਾਸ਼ਾ ਦੇ ਲੋਕ ਇਸ ਸ਼ਰਤ ਤੇ ਕਿ ਮਰਦੀਏ ਤਾਂ ਮਰ ਜਾਏ ਭਾਸ਼ਾ ਕਿ ਬੰਦੇ ਦਾ ਜਿਉਂਦੇ ਰਹਿਣਾ ਜ਼ਿਆਦਾ ਜ਼ਰੂਰੀ ਹੈ ਕਿ ਭਾਸ਼ਾ ਦਾ हां ਜਾਣਦਾ ਹਾਂ ਤੁਸੀਂ ਕਹੋਗੇ ਇਸ ਸ਼ਰਤ ਤੇ ਜੋ ਬੰਦਾ ਜਿਉਂਦਾ ਰਹੇਗਾ ਉਹ ਜਿਉਂਦਾ ਤਾਂ ਰਹੇਗਾ ਪਰ ਕੀ ਉਹ ਬੰਦਾ ਰਹੇਗਾ ਤੁਸੀਂ ਮੈਨੂੰ ਜਜ਼ਬਾਤੀ ਕਰਨ ਦੀ ਕੋਸ਼ਿਸ਼ ਨਾ ਕਰੋ ਤੁਸੀਂ ਆਪ ਹੀ ਦੱਸੋ ਹੁਣ ਜਦੋਂ ਦਾਣੇ-ਦਾਣੇ ਉੱਪਰ ਖਾਣ ਵਾਲੇ ਦਾ ਨਾਮ ਵੀ ਤੁਹਾਡਾ ਰੱਬ ਅੰਗਰੇਜ਼ੀ ਵਿੱਚ ਹੀ ਲਿਖਦਾ ਹੈ ਤਕ ਕੌਣ ਬੇਰਹਿਮ ਮਾਂ-ਬਾਪ ਚਾਹੇਗਾ ਕਿ ਉਸਦੇ ਬੱਚੇ ਡੁੱਬ ਰਹੀ ਪਾਸ਼ਾ ਦੇ ਜਹਾਜ਼ 'ਤੇ ਬੈਠੇ ਰਹਿਣ ਜਿਉਂਦਾ ਰਹੇ ਮੇਰਾ ਬੱਚਾ ਮਰਦੀ ਇਹ ਤਾਂ ਮਰ ਜਾਏ ਤੁਹਾਡੀ ਬੁੱਢੜੀ ਪਾਸ਼ਾ ਨਹੀਂ ਇਸ ਤਰ੍ਹਾਂ ਨਹੀਂ ਮਰੇਗੀ ਮੇਰੀ ਪਾਸ਼ਾ ਇਸ ਤਰ੍ਹਾਂ ਨਹੀਂ ਮਰਦੀ ਹੁੰਦੀ ਪਾਸ਼ਾ ਕੁਝ ਕੁ ਸ਼ਬਦਾਂ ਦੇ ਮਰਨ ਨਾਲ ਨਹੀਂ ਮਰਦੀ ਹੁੰਦੀ ਪਾਸ਼ਾ ਤੇ ਸ਼ਬਦ ਕਦੀ ਮਰਦੇ ਵੀ ਨਹੀਂ ਮਰਵੀ ਜਾਣ ਤਾਂ ਆਉਂਦੇ ਜਾਂਦੇ ਰਹਿੰਦੇ ਨੇ ਲੋਕ ਪਰਲੋਕ ਵਿੱਚ ਬੰਦਿਆਂ ਦੇ ਪਰਲੋਕ ਤੋਂ ਵੱਖਰਾ ਹੁੰਦਾ ਹੈ ਸ਼ਬਦਾਂ ਦਾ ਪਰਲੋਕ ਅਸੀਂ ਵੀ ਜਾ ਸਕਦੇ ਹਾਂ ਜਿਉਂਦੇ ਜਾਗਦੀ ਸ਼ਬਦਾਂ ਦੇ ਪਰਲੋਕ ਵਿੱਚ ਉੱਥੇ ਉਹਨਾਂ ਦੇ ਪਰਿਵਾਰ ਵਸੇ ਹੁੰਦੇ ਹਨ ਮੇਲੇ ਲੱਗੇ ਹੁੰਦੇ ਹਨ ਉੱਥੇ ਸ਼ਬਦਾਂ ਦੇ ਮਰ ਚੁੱਕੇ ਲੇਖਕਾਂ ਦੀਆਂ ਜਿਉਂਦੀਆਂ ਕਿਤਾਬਾਂ ਵਿੱਚ ਰੱਬ ਨਹੀਂ ਤਾਂ ਨਾ ਸਹੀ ਸਤਗੁਰੇ ਦੇ ਸਹਾਈ ਹੋਣਗੇ ਇਹਨੂੰ ਬਚਾਉਣਗੇ ਸੂਫੀ ਸੰਤ ਫਕੀਰ ਸ਼ਾਇਰ ਨੱਬਰ ਆਸ਼ਕ ਯੋਧੇ ਮੇਰੇ ਲੋਕ ਅਸੀਂ ਆਪਾਂ ਸਾਡੇ ਸਬਨਾ ਦੇ ਮਰਨ ਬਾਅਦ ਹੀ ਮਰੇਗੀ ਸਾਡੇ ਪਾਸ਼ਾ ਇਹ ਵੀ ਹੋ ਸਕਦਾ ਹੈ ਕਿ ਇਸ ਮਰਨ ਹਾਰ ਮਾਹੌਲ ਵਿੱਚ ਘਿਰ ਕੇ ਮਰਨ ਹਾਰਾਂ ਦਾ ਟਕਰਾ ਕਰਨ ਲਈ ਹੋਰ ਵੀ ਜਿਉਂ ਜੋਗੀ ਹੋਰ ਵੀ ਜੀਵੰਤ ਹੋ ਠੇ ਮੇਰੀ ਭਾਸ਼ਾ ਹੋਰ ਵੀ ਜੀਵੰਤ ਹੋ ਠੇ ਮੇਰੀ ਭਾਸ਼ਾ ਤੇ ਫੇਰ ਪਿੰਡ ਦੀ ਮਿੱਟੀ ਚ ਪਲਿਆ ਸੁਰਜੀਤ ਪਾਤਰ ਦੱਸਦਾ ਹੈ ਪਿੰਡ ਨੇ ਮੈਨੂੰ ਪਾਲਿਆ ਕੀਤਾ ਜਵਾਨ ਪਿੰਡ ਨੇ ਹੀ ਮੈਨੂੰ ਸਿਖਾਈਏ ਜ਼ੁਬਾਨ ਜਿਸ ਚ ਮਿੱਠਤ ਹੈ ਕਰਾਰਾਪਣ ਵੀ ਹੈ ਨਿਮਰਤਾ ਦੀ ਮਹਿਕ ਰੋਹ ਦਾ ਕਣ ਵੀ ਹੈ ਬੋਲੀਆਂ ਟੱਪੇ ਕਮਾਲ ਕਹਾਵਤਾਂ ਗੀਤ ਬਾਤਾਂ ਬੇਸ਼ੁਮਾਰ ਬੁਝਾਰਤਾਂ ਜਿਨਾ ਬਖਸ਼ੀ ਸ਼ਾਇਰੀ ਨੂੰ ਜਿੰਦ ਜਾਨ ਪਿੰਡ ਨੇ ਮੈਨੂੰ ਪਾਲਿਆ ਕੀਤਾ ਜਵਾਨ ਜਿਸ ਚੋਂ ਉਗਦਾ ਰਿਜ਼ਕ ਸੋਹਣੇ ਫਲ ਤੇ ਫੁੱਲ ਜਿਸ ਚੋਂ ਉਗਦਾ ਰਿਜ਼ਕ ਸੋਹਣੇ ਫਲ ਤੇ ਫੁੱਲ ਪਿੰਡ ਨੇ ਮੈਨੂੰ ਦੱਸਿਆ ਮਿੱਟੀ ਦਾ ਮੁੱਲ ਘੁੰਮਦਾ ਤੱਕਿਆ ਮੈਂ ਚੱਕ ਕੁਮਿਹਾਰ ਦਾ ਇਕ ਪਰੋਪਾ ਰੂਪ ਕਿੰਨੇ ਧਾਰਦਾ ਚੱਲੇ ਐਰਨ ਤੇ ਵਦਾਨ ਲੋਹਾਰ ਦਾ ਚੰਡ ਦਾ ਫੌਲਾਦ ਨੂੰ ਵੰਗਾਰ ਦਾ ਕਾਠ ਸੁੱਕਾ ਰੂਪ ਸਜਰੇ ਧਾਰਦਾ ਜੂਨ ਬਦਲੇ ਚਮਤਕਾਰ ਔਜ਼ਾਰ ਦਾ ਚੁਗਣਾ ਚੰਬਣਾ ਤੁੰਬਣਾ ਤੇ ਵੇਲਣਾ ਛੋਪ ਪਾਉਣੀ ਕੱਤਣਾ ਤੇ ਅਟੇਰਨਾ ਊਰੀਆਂ ਨੂੰ ਤਾਣਾ ਤਣਦਿਆਂ ਦੇਖਿਆ ਮੈਂ ਕੱਪਾ ਨੂੰ ਕੱਪੜਾ ਬਣਦਾ ਬਣਦਿਆਂ ਦੇਖਿਆ ਦੇਖੇ ਰੰਗਲੇ ਠੱਪੇ ਚੰਦੇ ਠੇਕਦੇ ਦੇਖੇ ਬਣਦੇ ਮੋਝੇ ਆਪਣੀ ਮੇਟ ਦੇ ਆਭੂ ਖਿਲਣਾ ਰੋੜ ਕਿਆ-ਕਿਆ ਬਨਗੀਆਂ ਭੁੰਨ ਦੀਆਂ ਦਾਣੇ ਸੀ ਪੱਠੀ ਵਾਲੀਆਂ ਸੁਣਿਆ ਮੈਂ ਇੱਕ ਤਾਲ ਰੂ ਨੂੰ ਪਿੰਜਦਾ ਸੁਣਿਆ ਮੈਂ ਇੱਕ ਰਾਗ ਪੈਲੀ ਸਿੰਜਦਾ ਰੱਪਟੀਆਂ ਸੇਰੀ ਤੇ ਸਾਂਝੀਦਾਰ ਵੀ ਪਿੰਡ ਵੀ ਸੀ ਉਹ ਤੇ ਇੱਕ ਪਰਵਾਰ ਵੀ ਕਿਰਤ ਜਿਸ ਦਾ ਧਰਮ ਸੀ ਮਿਹਨਤ ਈਮਾਨ ਪਿੰਡ ਨੇ ਮੈਨੂੰ ਪਾਲਿਆ ਕੀਤਾ ਜਵਾਨ ਰਾਤ ਦਿਨ ਦੇ ਗੇੜ ਜਿਉਂ ਚੱਲਦਾ ਸੀ ਖੂ ਰਮਜ਼ ਪਰਿਆ ਰਾਗ ਸੁਣ ਗਾਉਂਦੀ ਸਿਰੂ ਖਾਲੀ ਹੋ ਹੋ ਭਰਨਾ ਹਰ ਇੱਕ ਟਿੰਡ ਨੇ ਆਸ ਵਿੱਚ ਜਿਉਣਾ ਸਿਖਾਇਆ ਪਿੰਡ ਨੇ ਰੁਲ ਗਿਆ ਮਿੱਟੀ ਦੇ ਵਿੱਚ ਜੋ ਬੀਜ ਬਣ ਫੁੱਟ ਪਿਆ ਖਿੜ ਨਹੀਂ ਦੀ ਆਖਰ ਰੀਜ ਬਣ ਪੌਣਾ ਈ ਰਤਬਾ ਤਨ ਲਾ ਦੇ ਜਿੰਦ ਜਾਨ ਪਿੰਡ ਨੇ ਮੈਨੂੰ ਪਾਲਿਆ ਕੀਤਾ ਜਵਾਨ ਕਣਕ ਛੋਲੇ ਬਾਜਰਾ ਜੋ ਮੱਖੀਆਂ ਬਾਂਕੀਆਂ ਨਾਰਾਂ ਨੇ ਝੋਈਆਂ ਚੱਕੀਆਂ ਚੁਗਣ ਵੇਲਣ ਤੰਦਾਂ ਕੱਢਣ ਲਮੀਆਂ ਹਾਸੇ ਵੰਡਣ ਸੋਗ ਬਣ ਕੇ ਜੰਮੀਆਂ ਕਮ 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 ਘੁੰਮਦੀਆਂ ਸੀ ਮਦਾਨੀਆਂ ਰਾਜੀ ਮੱਖਣ ਖਾਣ ਰਿੜਕਣ ਰਾਣੀਆਂ ਕੰਮੀ ਲੱਸੀ ਪੀਣ ਆਪਣੇ ਬਰਤਨੀ ਇਹ ਬਹੁਤ ਹੈ ਗੱਲ ਕਲੇਜੇ ਰੜਕਵੀ ਪਿੰਡ ਦੀ ਰੂਹ ਆਖਦੀ ਸੀ ਪਿੰਡ ਨੂੰ ਨਾ ਦੁਜੈਗੀ ਦੇ ਕਿਸੇ ਦੀ ਜਿੰਦ ਨੂੰ ਪਿੰਡ ਕਹਿੰਦਾ ਇਹ ਤਾਂ ਐਵੇਂ ਰੀਤ ਹੈ ਮੇਰੇ ਦਿਲ ਵਿੱਚ ਉਹ ਤਾਂ ਸਭ ਲਈ ਪ੍ਰੀਤ ਹੈ ਪਰ ਕਸਕ ਦਿਲ ਵਿੱਚ ਰਹੀ ਕੰਡੇ ਸਮਾਨ ਪਿੰਡ ਨੇ ਮੈਨੂੰ ਪਾਲਿਆ ਕੀਤਾ ਜੁਆਨ ਹਰ ਕੋਈ ਵੱਡਦਾ ਹੈ ਆਪਣਾ ਬੀਜਿਆ ਦਿੱਤੀ ਹੈ ਪਿੰਡ ਨੇ ਹੀ ਦੇਖਿਆ ਪਿੰਡ ਦਾ ਕਿੰਨਾ ਮੇਰੇ ਸਿਰ ਕਰਜ਼ ਹੈ ਮੋੜਨਾ ਉਹ ਕਰਜ਼ ਮੇਰਾ ਫਰਜ਼ ਹੈ ਕਾਸ਼ ਕੁਝ ਕਰ ਸਕੀ ਪਿੰਡ ਦੇ ਵਾਸਤੇ ਜੀਵੇ ਧੀਆਂ ਪੁੱਤਰਾਂ ਦੀ ਆਸਤੇ ਅੱਜ ਹੈ ਸਾਡੀ ਵਫਾ ਦਾ ਇਮਤਿਹਾਨ ਪਿੰਡ ਨੇ ਸਾਨੂੰ ਪਾਲਿਆ ਕੀਤਾ ਜਵਾਨ ਅਸਲ ਖੁਸ਼ੀਆਂ ਪਿਆਰ ਦੇ ਵਿੱਚ ਹੁੰਦੀਆਂ ਦਿਲ ਦੀਆਂ ਹਮਦਰਦੀਆਂ ਵਿੱਚ ਗੁੰਦੀਆਂ ਬਹੁਤੀਆਂ ਕੀ ਕਰਨੀਆਂ ਨੇ ਦੌਲਤਾਂ ਦੌਲਤਾਂ ਚ ਪਲਦੀਆਂ ਨੇ ਵਹਿਬਤਾ ਰੱਬ ਦੇ ਜੀਆਂ ਤੇ ਜੋ ਰਹਿਮਤ ਕਰੇ ਰੱਬ ਦੀ ਰਹਿਮਤ ਵੀ ਉਸੇ ਤੇ ਵਰੇ ਰੱਬ ਦੇ ਜੀਆਂ ਤੇ ਟਾਵੇ ਕਹਿਰ ਜੋ ਉਸ ਦੀਆਂ ਨਜ਼ਰਾਂ ਤੋਂ ਬਚ ਸਕਦਾ ਨਾ ਇਸ ਨਹੀਂ ਤਾਂ ਇਸ ਤੋਂ ਅਗਲੀ ਪੀੜ੍ਹੀ ਉਹ ਰਬਲਾ ਲੈਂਦਾ ਹੈ ਖਿੱਚ ਕੇ ਸੀੜੀਆਂ ਧਰਤ ਦੇਖੇ ਦੇਖਦਾ ਹੈ ਆਸਮਾਨ ਪਿੰਡ ਨੇ ਮੈਨੂੰ ਪਾਲਿਆ ਕੀਤਾ ਜਵਾਨ ਬੰਦਾ ਹੀ ਬੰਦੇ ਦਾ دارو ਅਸਲ ਹੈ ਬੀਜ ਨੇ ਕੀ ਏ ਖੁਸ਼ੀ ਦੀ ਫਸਲ ਹੈ ਜੇ ਨਹੀਂ ਇਨਸਾਫ ਪਿਆਰ ਬਰਾਬਰੀ ਜਮਦਾ ਹੈ ਦੁੱਖ ਤੇ ਦੁੱਖ ਚੋਂ ਨਬਰੀ ਨਾਬਰੀ ਫਿਰ ਬਦਲ ਦਿੰਦੀ ਹੈ ਜਹਾਨ ਪਿੰਡ ਦੇ ਮੈਨੂੰ ਪਾਲਿਆ ਕੀਤਾ ਜਵਾਨ ਅੱਜ ਉਹ ਪਿੰਡ ਨਿਰਾਸ਼ ਹੈ ਗਮਗੀਨ ਹੈ ਨਿੰਮੂ ਝੂਨੇ ਰੁਖ ਉਦਾਸ ਜ਼ਮੀਨ ਹੈ ਕੁਰਸੀਆਂ ਦੀ ਫਿਕਰ ਵਿੱਚ ਨੇ ਹਕੂਮਤਾਂ ਬੇਕਿਰਕ ਹੱਥਾਂ 'ਚ ਸਾਡੀਆਂ ਕਿਸਮਤਾਂ ਰਾਜਨੀਤੀ ਢੂੰਡਦੀ ਵੋਟਾਂ ਦੇ ਵਿੱਚ ਭਰਵੀਂ ਵੋਟਾਂ ਦੀ ਫਸਲ ਹੈ ਉਸਦੀ ਰੀਤ ਐਤਕੀ ਕੋਈ ਨਵਾਂ ਵੀ ਖੋਜੀਏ ਜਾਂ ਕਿ ਫਿਰ ਫਿਰ ਕਾ ਪ੍ਰਸਤੀ ਬੀਜੀਏ ਇਹ ਬੜਾ ਅਜ਼ਮਾਇਆ ਹੋਇਆ ਬੀਜ ਹੈ ਸਾਡੇ ਲਈ ਇਹ ਬਹੁਤ ਕੰਮ ਦੀ ਚੀਜ਼ ਹੈ ਘਟ ਗਿੰਤੀ ਜਾਤਾਂ ਧਰਮਾਂ ਦਾ ਲਹੂ ਇਹ ਬਤੌਰੇ ਖਾਦ ਵੀ ਚੰਗਾ ਰਹੂ ਲਾਰੇ ਵੀ ਇਕ ਲਾਭਦਾਇਕ ਹੈ ਫਸਲ ਸਬਜ਼ ਬਾਗਾਂ ਨੂੰ ਹੀ ਪੈਂਦਾ ਖੂਬ ਫਲ ਹਾਈ ਪਿੰਡ ਕਿਉਂ ਹੈ ਪਿੰਡ ਕਿਉਂ ਹੋ ਰਿਹਾ ਏਦਾਂ ویرਾਨ ਪਿੰਡ ਨੇ ਮੈਨੂੰ ਪਾਲਿਆ ਕੀਤਾ ਜਵਾਨ ਮੇਰੇ ਪਿਆਰੇ ਪਿੰਡ ਮਾਈ ਤਰਤੀਏ ਸਾਨੂੰ ਦੇ ਵਰਦਾਨ ਜਦ ਵੀ ਪਰਤੀਏ ਪਰਤੀਏ ਓ ਜਿਉਂ ਸੀ ਪੂਰਨ ਪਰਤਿਆ ਬਾਗ ਜੋ ਸੁੱਕਾ ਸੀ ਹਰਿਆ ਹੋ ਗਿਆ ਬੋਲ ਸੁਣਾ ਕੇ ਕਹਿੰਦੀ ਅੰਨੀ ਇਛਰਾ ਤੂੰ ਮੇਰਾ ਪੂਰਨ ਲੱਗਦਾ ਇਸ ਤਰ੍ਹਾਂ ਮਾਂ ਦੇ ਸੀਨੇ ਲੱਗ ਕੇ ਪੂਰਨ ਰੂਪਿਆ ਮਾਂ ਦਾ ਦਿਲ ਮਮਤਾ ਦਾ ਸੋਮਾ ਹੋ ਗਿਆ ਦੁੱਧ ਦੀਆਂ ਬੂੰਦਾਂ ਸੀ ਸੀਨੇੋਂ ਸਿਮੀਆਂ ਤੱਕਿਆ ਚੜਦਾ ਚੰਨ ਅੱਖਾਂ ਅੰਨੀਆਂ ਧਰ ਤੂੰ ਮਾਂ ਲਈ ਹਾਂ ਅਸੀਂ ਪੂਰਨ ਸਮਾਨ ਪਿੰਡ ਨੇ ਸਾਨੂੰ ਪਾਲਿਆ ਕੀਤਾ ਜਵਾਨ ਆਉ ਆਪਣੇ ਪਿੰਡ ਨੂੰ ਸੰਭਾਲੀ ਗਿਆਨ ਤੇ ਮਿਹਨਤ ਦੇ ਦੀਵੇ ਬਾਲੀਏ ਇਸ ਦਾ ਵਿਦਿਆਲਾ ਕਲਾਦਾਇਕ ਬਣੇ ਇਹਦਾ ਹਰ ਵਿਦਿਆਰਥੀ ਲਾਇਕ ਬਣੇ ਗਿਆਨ, ਸ਼ਿਲਪ ਤੇ ਸੋਚ ਦਾ ਨਾਇਕ ਬਣੇ ਕਵੀ, ਸਾਇੰਸਦਾਨ ਤੇ ਗਾਇਕ ਬਣੇ ਧੁੰ ਦੇ ਪੱਕੇ ਆਪਣੇ ਖੇਤਰ ਵਿੱਚ ਕਮਾਲ ਸਾਰੇ ਸਿਰਜਕ ਬਣਨ ਆਪਣੀ ਲਗਨ ਨਾਲ ਪਿੰਡ ਹੋਵੇਗਾ ਮਹਾਨਗਰਾਂ ਤੋਂ ਮਹਾਨ ਪਿੰਡ ਨੇ ਸਾਨੂੰ ਪਾਲਿਆ ਕੀਤਾ ਜਵਾਨ ਇਹ ਨਵੀਂ ਦੁਨੀਆ ਦੇ ਹੋਵੇ ਹਾਣ ਦਾ ਜਿਉਂਦੇ ਜਗਦੇ ਰਹਿਣ ਦਾ ਗੁਰ ਜਾਣਦਾ ਪਿੰਡ ਵਿੱਚ ਪਿੰਡੇ ਤੋਂ ਲੈ ਬ੍ਰਹਿਮੰਡ ਤੱਕ ਸਾਂਝ ਹੋਵੇ ਦੁੱਖਾਂ ਤੋਂ ਆਨੰਦ ਤੱਕ ਲੋੜ ਖਾਤਰ ਦੂਰ ਨਾ ਜਾਣਾ ਪਏ ਬੰਦਾ ਹੀ ਬੰਦੇ ਦਾ دارو ਬਣ ਜਾਈ ਹੁਣ ਸੋਹਣੀਆਂ ਸੁਰਤੀਆਂ ਤੇ ਬਿਰਤੀਆਂ ਮਾਨ ਪਾਵਣ ਸਭ ਕਲਾ ਦੀਆਂ ਕਿਰਤੀਆਂ ਵਸ ਰਿਹਾ ਹੈ ਜਿਸ ਗੁਰੂ ਦੇ ਨਾਮ ਤੇ ਦੇਵੇ ਪਹਿਰਾ ਉਸ ਦੇ ਪੈਗਾਮ ਤੇ ਸਿਰ ਜੀਏ ਹੁਣ ਪਿੰਡ ਨਿਵੇਲੇ ਇਸ ਤਰ੍ਹਾਂ ਦੱਸਿਆ ਇਹ ਸਤਿਗੁਰਾਂ ਨੇ ਜਿਸ ਤਰ੍ਹਾਂ ਜਿਉ ਹਲੇਮੀ ਰਾਜ ਦੀ ਹੁੰਦੀ ਏ ਰੂਹ ਜਿਸ ਤਰ੍ਹਾਂ ਬੇਗਮਪੁਰੇ ਦੀ ਹੋਵੇ ਜੂ ਪਿੰਡ ਪਿੰਡ ਕਰ ਸਿਰ ਜੀਏ ਸੱਜਰਾ ਪੰਜਾਬ ਇਹ ਨਵੇਂ ਅਧਿਆਇ ਇੱਕ ਸੱਜਰੀ ਕਿਤਾਬ ਆਪਣੇ ਸੋਹਣੇ ਬਾਲਾਂ ਲਈ ਸੂਹੇ ਗੁਲਾਬ ਹੰਸਿਆਰੇ ਹਾਕਮਾਂ ਨੂੰ ਇਹ ਜਵਾਬ ਅਸੀਂ ਸਿਰਜਕ ਹਾਂ ਤੇ ਹਿੰਸਕ ਹੋ ਤੁਸੀਂ ਧਰਤ ਦੀ ਤੋਹੀਨ ਨਫ਼ਰਤ ਹੋ ਤੁਸੀਂ ਬੀਜ ਦੇ ਫੁੱਲਾਂ ਦੀਆਂ ਡਾਰਾਂ ਅਸੀਂ ਬੀਜ ਦੇ ਕੰਡਿਆਲੀਆਂ ਤਾਰਾਂ ਤੁਸੀਂ ਬੀਜ ਦੇ ਕਿੱਲਾਂ ਦੀਆਂ ਇਹ ਪਨੀਰੀਆਂ ਤਾਂ ਜੋ ਫੁੱਟਣੇ ਥੇ ਖੂਨ ਤਪੀਰੀਆਂ ਸਾਡੇ ਬੀਜਾਂ ਚੋਂ ਤਾਂ ਫੁੱਟਣੇ ਫੁੱਲ ਤੇ ਫਲ ਤੇਰੇਆਂ ਬੀਜਾਂ ਚੋਂ ਮਾਤਮ ਦੀ ਫਸਲ ਜਦ ਕਦੀ ਲੇਖਾ ਕਰੇਗੀ ਜ਼ਿੰਦਗੀ ਤੇਰੇ ਹਿੱਸੇ ਆਏਗੀ ਸ਼ਰਮਿੰਦਗੀ ਦੇਖਦੀ ਧਰਤੀ ਤੇ ਦੇਖੇ ਆਸਮਾਨ ਦੇਖਦਾ ਇਤਿਹਾਸ ਤੇ ਸਾਰਾ ਜਹਾਨ ਮੇਰੀਆਂ ਧੀਆਂ ਤੇ ਪੁੱਤਰਾਂ ਦੀਆਂ ਰੱਖੀ ਕਾਇਮ ਜਿਨ੍ਹਾਂ ਨੇ ਧਰਤੀ ਦੀ ਸ਼ਾਨ ਪਿੰਡ ਨੇ ਮੈਨੂੰ ਪਾਲਿਆ ਕੀਤਾ ਜਵਾਨ ਪਿੰਡ ਨੇ ਮੈਨੂੰ ਸਿਖਾਈ ਇਹ ਜ਼ੁਬਾਨ ਧੰਨਵਾਦ